हाँ जी हेलो बच्चों, आज पार्ट 9 ते आ गए जी। तुहानू स्क्रीन ते पार्ट 8 दिस रहा है क्या? क्यों 8 दिस रहा है? क्योंकि एज यूजुअल आपां जिहड़ा हैगा रिवीजन तो बिना अगे नहीं जांदे हैगे। तो अपना 8 ते रूट वर्ड सी फेस्ट। अगर फेस्ट आ गया तां फेस्ट नाल रिलेटेड कुछ भी होवे फेस्टम वर्ड तो बनया है, जिहदा मतलब हुंदा उत्सव, फेस्टिवल। फेस्टिवल दिवाली आ गया, उत्सव आ गया, तुहाडे पास दशहरा फेस्टिवल आ गया, दशहरा उत्सव आ गया, ठीक है। फीस्ट, फीस्ट मैंने भी उत्सव ही हुंदा रोटी पानी खाण वाला, ठीक है जी। प्रीति भोज कहने हैं जी नूं। फियास्टा, फियास्टा मैंने हुंदा मेला, पब्लिक सेलिब्रेशन, ठीक है जी। फियास्टा, फीस्ट, फेस्टम, फियास्टा, ठीक है जी। आगे देखो कि है फेस्टून, वेल बूटियां, सजावट, डेकोरेटिंग चेन ऑफ पेपर, मतलब ये भी जेड़े तुसी फुल बूटे बनाने हो दिवाली दे नेड़े, डिजाइन बनाने हो पेपरां ना, वो सारा चीज़ फेस्टॉन दे विच आ जाती है जी। एंड वी सी का फेस्टा, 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 फेस्टिवल, फेस्ट, फीस्ट, फियास्टा, आलमोस्ट ये सारे वर्ड सेम है गया जी थोड़े को। तो जे SSC की गल करिए तो आ सब तो इंपॉर्टेंट होंगे SSC के फियास्टा, ठीक है जी। सो मेरा ख्याल है जी थोड़े को जोड़ा हैगा है, आपां ने अच्छी तरह समझ ले होंगे। अगला जोड़ा हैगा है तो पास हूँ आप पार्ट नंबर 9 ते आ गए जी। सो कलर चेंज कर लें जी। सो 9 ते आ गए जी, लो ठीक है जी। सो अज का जोड़ा रूट वर्ड हैगा जी पार्ट 9 का, गायनी, गायनेक और गायनी, ठीक है जी। आम टर्म यूज होंगी है जी गायनी और गायनेक, जोड़ा है गायन और गायनेक है, ये वीमेन और फीमेल ले यूज होंगे। यदा मतलब जिस वर्ड के अगे थोड़े पास आ गया थोड़े को, ठीक है, वर्ड गायनेक आ गया या गायन आ गया, समझ लो वो वीमेन न रिलेटड कोई ना कोई थोनू जोड़ा हैगा है वह क्वेश्चन देगा। हूँ देखो जी, अगर आप GYN कहीए, ठीक है, सो यदा मतलब तो फीमेल हो गया थोड़े को, ठीक है। तो फीमेल, अगर आर्ची की गल करिए तो तुहानू पिछली बार क्या सी, इहदा मतलब हुंदा गवर्नमेंट, गवर्नमेंट है ना। सो जेड़ी जेड़ी गवर्नमेंट, ठीक है, सरकार, औरतों द्वारा चलाई जाने वाली सरकार। सो औरतों द्वारा चलाई जाने वाली सरकार, इंडिया च नहीं पॉसिबल, इंडिया च तां डमी बस सिग्नेचर कराने लई हुंदा, ठीक है भाई। सरपंच विमेन होंगी है तुहाडे पास, पर साइन उहदे हसबैंड दे चलते होंगे ने। काउंसलर विमेन होंगी है, साइन उहदे हसबैंड दे चल रहे होंगे। सो इंडियन सिस्टम च ये वाला वर्ड नहीं शायद यूज होगा। गायनार्की, ठीक है जी, फीमेल, ठीक है जी। तो जोड़ा हैगा वो आ तुहाडे कोल, ठीक है। सो मेरा ख्याल है जी हुण नहीं तुसीं भुलदे, क्योंकि आर्की जोड़ा हैगा तुहाडे कोल वर्ड मोनार्क, ठीक है जी। सो ये चीज़ा तुसी पहला यूज कर चुके हो। उस तो बाद जे देखिए गायनोकोलॉजी, ठीक है, हुण मेरी गल ध्यान ना सुनियो। जदों वर्ड तुहाडे पास जिहड़ा हैगा ओलोजी आ गया, ओलोजी, इहदा मतलब हुंदा स्टडी ऑफ, स्टडी ऑफ। गायनेकोलॉजी, गायनेकोलॉजी, गायनेकोलॉजी दा मतलब औरतां दी है ना, ठीक है जी। सो जिहड़ा हैगा तुहाडे पास इहदा मतलब है मेडिसिन दी ओह ब्रांच जिहड़ी डिजीज़ ऑफ वीमेन, औरतां दी स्टडी नहीं, औरतां विच डिजीज़, बीमारियां दी स्टडी। गायनेकोलॉजी, गायनेकोलॉजी मैंने औरतां विच बीमारियां नाल संबंधित साइंस, ਠੀਕ ਹੈ ਜੀ। ਵਿਮੈਨਸ ਜਿਹੜੇ ਡਿਜ਼ੀਜ਼ ਹੁੰਦੇ ਆ ਉਹਨਾਂ ਨਾਲ ਜਿਹੜਾ ਡੀਲ ਕਰਦੀ ਹੈ ਗਾਇਨੋਕੋਲੋਜੀ, ਤੇ ਜਿਹੜਾ ਡਾਕਟਰ ਹੁੰਦਾ ਹੈ ਬਿਮਾਰੀਆਂ ਦਾ ਉਹਨੂੰ ਕਹਿੰਦੇ ਵਿਮੈਨ ਦੀਆਂ ਬਿਮਾਰੀਆਂ ਦਾ, ਠੀਕ ਹੈ, ਉਹਨੂੰ ਕਹਿੰਦੇ ਗਾਇਨੋਕੋਲੋਜਿਸਟ, ਗਾਇਨੋਕੋਲੋਜਿਸਟ, ਔਰਤਾਂ ਦੇ ਰੋਗਾਂ ਦੇ ਮਾਹਰ ਡਾਕਟਰ। ਸੋ ਅਗਰ ਤੁਸੀਂ ਜੇ ਕਹਿਣਾ ਹੋਵੇ ਮੈਂ ਸਪੈਸੀਫਿਕਲੀ ਔਰਤਾਂ ਦੇ ਡਾਕਟਰ ਕੋਲ ਜਾਣਾ, ਔਰਤਾਂ ਲਈ ਰਿਲੇਟਡ ਕੋਈ ਬਿਮਾਰੀ ਹੈ, ਦੈਨ ਤੁਸੀਂ ਉਸ ਟਾਈਮ ਯੂਜ਼ ਕਰੋਗੇ ਕਿ ਮੈਂ ਗਾਇਨਾਕੋਲੋਜਿਸਟ ਕੋ ਵਿਜ਼ਿਟ ਕਰਨਾ ਹੈਗਾ, ਠੀਕ ਹੈ ਜੀ। ਸੋ ਮਤਲਬ ਇਹ ਤੁਸੀਂ ਇਹਦਾ ਬੀ ਪਾਰਟ ਹੀ ਸਮਝ ਲਿਓ ਤੁਹਾਡੇ ਕੋਲ, ਠੀਕ ਹੈ। ਸੋ ਗਾਇਨੋਪੈਥੀ, ਗਾਇਨੋਪੈਥੀ, ਠੀਕ ਹੈ ਜੀ। ਸੋ ਜਦੋਂ ਆਪਾਂ ਵਰਡ ਪੈਥੀ ਯੂਜ਼ ਕਰ ਲਿਆ ਤਾਂ ਪੈਥੀ ਮੈਨੇ ਫਿਰ ਡਿਜ਼ੀਜ਼ ਹੁੰਦਾ, ਠੀਕ ਹੈ, ਪੈਥੀ ਮੈਨੇ ਡਿਜ਼ੀਜ਼ ਹੋ ਗਿਆ। ਵਿਮੈਨ ਤੁਹਾਡੇ ਪਾਸ ਗਾਇਨੈਕ ਹੋਗੀ, ਠੀਕ ਹੈ, ਡਿਜ਼ੀਜ਼ ਦੈਟ ਆਰ ਸਪੈਸੀਫਿਕ ਟੂ ਵੁਮੈਨ, ਠੀਕ ਹੈ, ਔਰਤਾਂ ਨਾਲ ਸੰਬੰਧਿਤ ਬਿਮਾਰੀਆਂ, ਔਰਤਾਂ ਨਾਲ ਸੰਬੰਧਿਤ ਬਿਮਾਰੀਆਂ।
ਸੋ ਔਰਤਾਂ ਨਾਲ ਸੰਬੰਧਿਤ ਜਿਹੜੀਆਂ ਬਿਮਾਰੀਆਂ ਹੁੰਦੀਆਂ ਉਹਨੂੰ ਆਪਾਂ ਗਾਇਨੋਪੈਥੀ ਕਹਿੰਦੇ ਹਾਂ, ਤੁਹਾਡੇ ਕੋਲ ਗਾਇਨੈਕਪੈਥੀ ਜਾਂ ਗਾਇਨੋਪੈਥੀ ਉਹ ਕੋਈ ਚੱਕਰ ਨਹੀਂ ਗਾ ਤੁਹਾਡੇ ਪਾਸ। ਸੋ ਦੇਖੋ ਜੀ, ਸਿੰਪਲ ਗਾਇਨੈਕੋਲੋਜੀ ਔਰਤਾਂ ਨਾਲ ਰਿਲੇਟਡ ਬਿਮਾਰੀਆਂ ਸੰਬੰਧੀ ਸਾਇੰਸ, ਔਲੋਜੀ ਸਟੱਡੀ ਆਫ, ਮਤਲਬ ਸਾਇੰਸ ਤਾਂ ਉਹ ਸਬਜੈਕਟ ਜਿਹਦੇ ਵਿੱਚ ਔਰਤਾਂ ਦੀ ਬਿਮਾਰੀ, ਔਰਤਾਂ ਦੀਆਂ ਬਿਮਾਰੀਆਂ ਜਿਹੜੀਆਂ ਹੈ ਉਹਨੂੰ ਸਟੱਡੀ ਕਰਨ ਵਾਲਾ ਡਾਕਟਰ, AGY ਹੈ ਜੀ ਇੱਥੇ, ਠੀਕ ਹੈ, ਉਹਨੂੰ ਗਾਇਨੋਕੋਲੋਜਿਸਟ ਕਹਿੰਦੇ ਆ। ਗਾਇਨਾਰਚੀ ਜਿਹੜੀ ਔਰਤਾਂ ਵਾਲੀ ਤੁਹਾਡੇ ਕੋਲ ਹੋਗੀ, ਗਾਇਨ ਔਰਤਾਂ ਨਾਲ ਸੰਬੰਧਿਤ ਬਿਮਾਰੀਆਂ, ਠੀਕ ਹੈ। ਸੋ ਗਾਇਨੀਫੋਬੀਆ, ਗਾਇਨੀ ਮੈਨੇ ਔਰਤ, ਫੋਬੀਆ ਮੈਨੇ ਡਰ, ਠੀਕ ਹੈ ਜੀ। ਸੋ ਅਬਨੋਰਮਲ ਫੀਅਰ ਆਫ ਵਿਮੈਨ, ਵਿਮੈਨ ਤੋਂ ਡਰ ਲੱਗਣਾ, ਠੀਕ ਹੈ। ਸੋ ਐਬਨੋਰਮਲ ਮਤਲਬ ਵਿਮੈਨ ਤੋਂ ਐਬਨੋਰਮਲ, ਨੋਰਮਲੀ ਨਹੀਂ ਕਿਸੇ ਨੂੰ ਡਰ ਲੱਗਦਾ ਤੁਹਾਡੇ ਪਾਸ, ਇਹ ਐਬਨੋਰਮਲ ਜੀ ਚੀਜ਼ ਹੈ, ਆਪਾਂ ਨੂੰ ਵਿਮੈਨ ਤੋਂ ਥੋੜ੍ਹੀ ਡਰ ਲੱਗੇਗਾ ਤੁਹਾਡੇ ਪਾਸ। ਐਬਨੋਰਮਲ ਫੀਅਰ ਆਫ ਵਿਮੈਨ, ਠੀਕ ਹੈ ਜੀ, ਫੀਅਰ ਆਫ ਵਿਮੈਨ। ਸੋ ਮਤਲਬ ਦੇਖੋ ਸਿੰਪਲ, ਜੇ ਤੁਹਾਡੇ ਕੋਲ, ਮੈਂ ਤੁਹਾਨੂੰ ਸਿੰਪਲ ਫੋਬੀਆ ਮੈਨੇ ਡਰ ਹੈ, ਅਤੇ ਜੇ ਮੈਂ ਵਰਡ ਹਾਈਡਰੋਫੋਬੀਆ ਲਿਖਦਾ, ਹਾਈਡਰੋਫੋਬੀਆ, ਠੀਕ ਹੈ, ਹਾਈਡਰੋ ਮੈਨੇ ਕੀ ਹੁੰਦਾ, ਵਾਟਰ, ਫੋਬੀਆ ਮੈਨੇ ਡਰ, ਇਹਦਾ ਮਤਲਬ ਪਾਣੀ ਤੋਂ ਡਰ, ਇਹਦਾ ਮਤਲਬ ਪਾਣੀ ਤੋਂ ਡਰ ਹੈ ਜਿਹੜਾ ਤੁਹਾਡੇ ਪਾਸ। ਇਹ ਆਮ ਬੰਦੇ ਦਾ ਥੋੜ੍ਹੀ ਡਿਜ਼ੀਜ਼ ਹੈ, ਤੁਸੀਂ ਤਾਂ ਪਾਣੀ, ਆਮ ਬੰਦੇ ਦਾ ਥੋੜ੍ਹੀ ਬਿਮਾਰੀ ਹੈ ਇਹ ਤੁਹਾਡੇ ਕੋਲ। ਸੋ ਐਬਨੋਰਮਲ ਫੀਅਰ ਹੈ, ਆਪਾਂ ਪਾਣੀ ਤੋਂ ਥੋੜ੍ਹੀ ਡਰਦੇ ਹਾਂ, ਚਾਹੇ ਪਾਣੀ ਝੀਲ 'ਚ ਖੜਾ ਹੋਵੇ, ਚਾਹੇ ਪਾਣੀ ਸਮੁੰਦਰ 'ਚ, ਹਾਂ ਕੋਈ ਐਸਾ ਬੰਦਾ ਹੋ ਸਕਦਾ ਜਿਹੜਾ ਡਰਦਾ ਹੋਵੇ, ਦੈਟ ਇਜ਼ ਐਬਨੋਰਮਲ ਫੀਅਰ, ਠੀਕ ਹੈ। ਗਾਇਨਿਕ ਫੋਬੀਆ, ਐਬਨੋਰਮਲ ਫੀਅਰ ਆਫ ਵਿਮੈਨ, ਠੀਕ ਹੈ, ਵਿਮੈਨ ਸਾਡੀ ਮਦਰ ਵੀ ਹੈ, ਵਿਮੈਨ ਸਾਡੀ ਸਿਸਟਰ ਵੀ ਹੈ, ਠੀਕ ਹੈ, ਸਾਰੇ ਰਿਲੇਸ਼ਨ 'ਚ ਵਿਮੈਨ ਹੈ, ਸੋ ਐਂ ਥੋੜ੍ਹੀ ਆਪਾਂ ਡਰਾਂਗੇ ਤੁਹਾਡੇ ਕੋਲ, ਠੀਕ ਹੈ। ਇੱਥੇ ਫੀਅਰ ਆਫ ਵਿਮੈਨ ਮੈਨੇ ਹਰ ਵਿਮੈਨ ਤੋਂ ਡਰ ਲੱਗਣਾ, ਐਵੇਂ ਨਹੀਂ ਇੱਕ ਸਪੈਸੀਫਿਕ ਤੋਂ, ਤੁਸੀਂ ਕਹੋ ਜੀ ਮੈਨੂੰ ਤਾਂ ਸਕੂਲ ਦੀ ਮੈਡਮ ਤੋਂ ਡਰ ਲੱਗਦਾ ਇਸ ਕਰਕੇ ਗਾਇਨੀਫੋਬੀਆ, ਨਹੀਂ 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 ਐਬਨੋਰਮਲ ਫੀਅਰ ਮਤਲਬ ਹਰ ਵਿਮੈਨ ਤੋਂ ਹੀ ਤੁਹਾਨੂੰ ਡਰ ਲੱਗਦਾ, ਸੋ ਦੈਟ ਇਜ਼ ਐਬਨੋਰਮੈਲਿਟੀ, ਦਿਮਾਗ ਦਾ ਕੋਈ ਰੋਗ ਸਮਝ ਲਓ ਤੁਹਾਡੇ ਪਾਸ, ਵੀ ਐਵੇਂ ਨਹੀਂ ਕੋਈ ਦਿਮਾਗ 'ਚ ਦਿੱਕਤ ਹੋਊਗੀ ਫਿਰ ਇਹ ਹੋਊਗਾ, ਅਦਰਵਾਈਜ਼ ਨਹੀਂ। ਇੱਦਾਂ ਦਾ ਵਰਡ ਲੈ ਲੈਣਾ ਤੁਹਾਡੇ ਪਾਸ, ਬਈ ਇੱਕ ਵਿਮੈਨ ਤੋਂ ਡਰ ਲੱਗਦਾ, ਦੈਟ ਇਜ਼ ਗਾਇਨੀਫੋਬੀਆ, ਨਹੀਂ ਇੱਕ ਮੈਨੂੰ ਟੀਚਰ ਤੋਂ ਡਰ ਲੱਗਦਾ ਜਾਂ ਮੈਨੂੰ ਕਿਸੇ ਰਿਸ਼ਤੇਦਾਰ ਤੋਂ ਡਰ ਲੱਗਦਾ, ਨੋ ਨੋ ਨੋ, ਠੀਕ ਹੈ ਜੀ। ਸੋ ਖਿਆਲ ਰੱਖਣਾ ਹੈ, ਮੀਜ਼ੋ ਗਾਇਨਿਸਟ, ਠੀਕ ਹੈ ਜੀ। ਆ ਮੀਜ਼ੋ ਜਿਹੜਾ ਹੁੰਦਾ ਨਾ ਵਰਡ ਹੇਟ ਲਈ ਯੂਜ਼ ਹੁੰਦਾ, ਮੀਜ਼ੋ ਵਰਡ ਹੇਟ ਲਈ ਯੂਜ਼ ਹੁੰਦਾ, ਠੀਕ ਹੈ। ਗਾਇਨੀ ਵਿਮੈਨ ਹੋ ਗਈ, ਇਹ ਮੈਨ ਜਿਹੜਾ ਹੈਗਾ ਤੁਹਾਡੇ ਪਾਸ ਉਹ ਹੇਟ ਵਿਮੈਨ, ਠੀਕ ਹੈ, ਤਾਂ ਮਤਲਬ ਜਿਹੜਾ ਹੈਗਾ ਤੁਹਾਡੇ ਕੋਲ ਮਤਲਬ ਵਿਮੈਨ ਨਾਲ ਹੇਟ ਦੇ ਰਿਲੇਟਡ ਹੈਗਾ ਤੁਹਾਡੇ ਕੋਲ, ਐਂ ਕਹਿ ਸਕਦੇ। ਮੀਜ਼ੋਗਾਇਨਿਸਟ ਮੈਨ ਲਈ ਵਰਡ ਯੂਜ਼ ਹੁੰਦਾ, ਮੈਨ ਹੂ ਹੇਟਸ ਵਿਮੈਨ ਲਿਖ ਸਕਦੇ ਹਾਂ ਆਪਾਂ, ਹੂ ਹੇਟਸ ਵਿਮੈਨ। ਦੇਖੋ ਸਿੰਪਲੀ ਤੁਹਾਡੇ ਪਾਸ ਜਿਹੜੇ ਹੈ ਬਹੁਤ ਬਹੁਤ ਅੱਛੀਆਂ ਚੀਜ਼ਾਂ ਨੇ, ਔਰ ਇੱਕ ਗੱਲ ਮੇਰੀ ਧਿਆਨ ਨਾਲ ਸੁਣੋ, ਤੁਹਾਡੇ ਕੋਲ ਜਿਹੜਾ ਹੈਗਾ ਏ ਸਿੱਖਣ ਲਈ ਕੋਈ ਸਬਜੈਕਟ ਦਾ ਚੱਕਰ ਨਹੀਂ ਹੁੰਦਾ, ਕੋਈ ਕੁਛ ਨਹੀਂ, ਕੋਈ ਤੁਹਾਡੀ ਇਹ ਨਹੀਂ ਵੀ ਤੁਸੀਂ ਕਿੱਥੇ ਪੜ੍ਹ ਰਹੇ ਹੋ ਕਿੱਥੇ ਨਹੀਂ, ਠੀਕ ਹੈ ਜੀ। ਬੇਸਿਕਲੀ ਮੈਂ ਮੈਥਮੈਟਿਕਸ ਦਾ ਟੀਚਰ ਹਾਂ, ਠੀਕ ਹੈ, ਬਟ ਜਿਹੜਾ ਹੈਗਾ ਮੈਂ ਇਹ ਬੜੀ ਠੀਕ ਠਾਕ ਇਹ ਚੀਜ਼ਾਂ ਉੱਥੇ ਵੀ ਕਰਾ ਲੈਂਦਾ ਹਾਂਗਾ ਤੁਹਾਡੇ ਪਾਸ, ਠੀਕ ਹੈ। ਅਤੇ ਜਿਹੜੀਆਂ ਆਹ ਹੈ, ਕਿਉਂਕਿ ਜਦੋਂ ਮੈਂ ਸਟਾਫ ਸਿਲੈਕਸ਼ਨ 3 ਵਾਰ ਕਲੀਅਰ ਕੀਤਾ, ਠੀਕ ਹੈ ਜੀ, ਸੋ ਇਹ ਚੀਜ਼ਾਂ ਆਮ ਨੇ, ਇਹ ਕਿਤੇ ਮੈਟਰ ਨਹੀਂ ਕਰਦੀਆਂ ਤੁਹਾਡੇ ਪਾਸ, ਕਿ ਤੁਹਾਡੀ ਵੋਕੈਬਲਰੀ ਤੁਹਾਡੀ ਡਿਗਰੀ 'ਤੇ ਡਿਪੈਂਡ ਕਰਦੀ ਹੈ, ਸੋ ਐਸਾ ਕਿਤੇ ਨਹੀਂ ਡਿਪੈਂਡ ਕਰਦਾ, ਠੀਕ ਹੈ ਜੀ। ਤੁਸੀਂ, ਅਸੀਂ ਉਹ ਲੋਕ ਹਾਂ ਜਿਨ੍ਹਾਂ ਨੂੰ 6ਵੀਂ 'ਚ ABC ਸ਼ੁਰੂ ਹੋਈ ਸੀ, ਠੀਕ ਹੈ ਜੀ, ਸੋ ਮੈਨੂੰ ਸਰਕਾਰੀ ਸਕੂਲ 'ਚ 6ਵੀਂ 'ਚ ABC ਸ਼ੁਰੂ ਹੋਈ ਸੀ, ਠੀਕ ਹੈ, ਤਾਂ ਬਟ ਐਸਾ ਕੋਈ ਪ੍ਰੋਬਲਮ ਨਹੀਂ ਕਿ ਤੁਹਾਨੂੰ, ਤੁਸੀਂ ਕਹੋ ਇੰਗਲਿਸ਼ ਨਹੀਂ ਆਉਂਦੀ ਹੈਗੀ ਤੁਹਾਡੇ ਕੋਲ, ਠੀਕ ਹੈ ਜੀ। ਸੋ ਇਸ ਕਰਕੇ ਬਿਲਕੁਲ ਤੁਹਾਨੂੰ ਇੱਕ ਚੀਜ਼ ਚਾਹੀਦੀ ਹੈ, ਸਿਰਫ ਹੌਸਲਾ, ਹਾਸ਼ਮ ਫਤਿਹ ਨਸੀਬ ਉਹਨਾਂ ਦੀ ਜਿਨ੍ਹਾਂ ਹਿੰਮਤ ਯਾਰ ਬਣਾਈ, ਠੀਕ ਹੈ। ਸੋ ਨਸੀਬ ਉਹਨਾਂ ਦੇ ਮਤਲਬ ਤੁਹਾਡੇ ਪਾਸ ਨਸੀਬ 'ਚ ਉਹਨਾਂ ਦੇ ਫਤਿਹ ਹੁੰਦੀ ਹੈ ਜਿਨ੍ਹਾਂ ਨੇ ਹਿੰਮਤ ਬਣਾਉਣੀ ਹੈ। ਸੋ ਸਿਰਫ ਟਾਈਮ ਸਕਾਸਟੀ ਨਹੀਂ ਹੋਣੀ ਚਾਹੀਦੀ, ਸਮੇਂ ਦੀ ਕਮੀ ਨਹੀਂ ਹੋਣੀ ਚਾਹੀਦੀ, ਜੋ ਏਮ ਤੁਸੀਂ ਲਾਈਫ 'ਚ ਲਿਖਿਆ ਹੈ, ਲਾਈਫ 'ਚ ਸੋਚਿਆ ਹੈ, ਉਹ ਡੈਫੀਨੇਟਲੀ ਅਚੀਵ ਕਰ ਲਓਗੇ, ਠੀਕ ਹੈ ਜੀ। ਸੋ ਸਿੱਖਦੇ ਰਹੋ ਜੀ, ਜੇ ਹਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈਗਾ ਤੁਹਾਡੇ ਪਾਸ, ਠੀਕ ਹੈ, ਤਾਂ ਜ਼ਰੂਰ ਕਰ ਦਿਓ ਤੁਹਾਡੇ ਪਾਸ ਜਿਹੜਾ ਹੈਗਾ, ਜੇ ਸ਼ੇਅਰ ਨਹੀਂ ਕੀਤਾ, ਸ਼ਿਓਰਲੀ ਸ਼ਿਓਰਲੀ ਤੁਹਾਨੂੰ ਤੁਹਾਡੇ ਏਮ ਤੱਕ ਮੈਂ ਲੈ ਜੂੰਗਾ, ਠੀਕ ਹੈ ਜੀ। ਥੈਂਕ ਯੂ।